साहिल, साहिल हाँ जी भाभी। की हो यावा? कल तो तू बड़ा चुप चुप है। नहीं नहीं कुछ नहीं आया। कोई गल हुई है? नहीं नहीं भाभी कुछ नहीं आया। तेरी भी तो नहीं कितने सिमरत नाल लड़ाई होगी? नहीं नहीं इदां दा कुछ भी नहीं आया भाभी। कुछ तो हो जावा, मैं तो कल दी तेनू नोट करन रही हूँ, तू अपसेट जी आवा कुछ? नहीं नहीं वैसे ही मैं ठीक नहीं ना खत्म करके। ला ठीक नहीं तो रेस्ट कर, फिर इतनी क्यों बैठा मैं चुपचाप? हाँ जी हाँ जी ओ रोटी बन गई है। हाँ रोटी तो बन गई है बस। इतें बैठा वैसे भाई जाना नहीं अज? नहीं नहीं यार मैं तेनू कहना है कि जो तू कल ऑफिस देखा ना तेनू गलत फहमी हो गई। भाजी मैं तुम्हें कुछ कहा? मैं कोई भी सवाल किया हो यार वो जस्ट मैनू एक मैं भाजी आ टॉपिक ते कोई गल ही नहीं करना चाहना। छड़ो परा ना मैं ढे ना गल की कल की तो ना ही किसी होर ना। पर मैनू लगन दिया अगर तेन फील हुई कोई गल फील तो छोड़ो भाजी मैं तुम्हें बस एको गल कहना चाहना बस तुम ना मेरी भाभी धोखा ना दो यार। धोखे वाली गल ना तेरे मूँह नहीं चंगी लगती। मैनू मत ना दे पहला अपने गिरबान झाक नाले तेनू मेरे नालों ज्यादा पता वा कि धोखा कौन देन दिया। ले आ भाई नूं क्या होया? मैं तो सगों भाई नूं समझाउंदा सी इह ते मैनूं ही उल्टा टेंशन च पा गया। मैं इहो जिही की गलती कीती जिहड़ा मैनूं कह गए नाले मैं कित्थे गलत आ? दूजी गल चाई जी तुम कह जे कि पेके क्यों भेजता? ए नूह धीआं नूं पेके जाण वारी नहीं ठंड लगदी घर च बैठी है। ਚਾਈ ਜੀ ਪੇਕਿਆਂ ਵਾਲੀ ਨੀ ਠੰਡ ਲੱਗਦੀ ਘਰ ਚ ਠੰਡ ਲੱਗਦੀ ਆ। ਉਹ ਕੱਲ ਪਰਸੋਂ ਉਹਨਾਂ ਨੇ ਕੀ ਉਹ ਪਾਰਲਰ ਵਾਲੀਆਂ ਘਰ ਸੱਦ ਕੇ ਵਿੱਚੇ ਨਾਲ ਆ ਵੀ ਹੈ ਤੇ ਫੇਸ਼ੀਅਲ ਰਹੀਆਂ ਸੀ ਕਰਵਾਉਣ ਲੱਗਦੀ ਲੜਨ ਡਈਆਂ ਸੀ ਭਾਂਡੇ ਮਾਂਜਣ ਤੋਂ ਪਾਣੀ ਬੜਾ ਠੰਡਾ ਰਸੋਈ ਚ ਗੀਜ਼ਰ ਲਵਾ ਕੇ ਦਵੋ। ਅੱਛਾ ਹੈ ਤੇ ਠੰਡ ਲੱਗਦੀ ਹੁਣ ਵੇਖ ਲੋ। ਮੰਮੀ ਕਿੰਨੇ ਦਿਨ ਹੋ ਗਏ ਸੀਗੇ ਫੇਸ਼ੀਅਲ ਕਰਵਾਈ ਨੀ ਅਸੀਂ ਤੇ ਫਿਰ ਘਰੇ ਬੁਲਾ ਕੇ ਉੱਥੇ ਤੇ ਜਾਣ ਜੀ ਨਹੀਂ ਕਰਨ ਦਿਆ ਠੰਡ ਲੱਗਣ ਦੀ। ਪੁੱਤਰ तू भी हास लिया कर की गल है किन्ने दिन हो गए बस मुंह जा लटका के बैठी रहनी गल करते थे सी बेटा। वैसे मम्मी मैं सोचन दी सी मैं अपनी भैन को ही होवां। लो जाई जी तू ही कहन दे सी सिमरत नु क्यों भेजिया पेके तो हुण आ भी कहन दी जे मैं जाना। अच्छा मेरी गल सुन आपां चारे जाने बैठे हुए हैं नवीं भी आई जी वह भी पेके चले गई ओदे सामने हो सदू गल ना करना चाहे जे को गल हैगी तो सानू दस दे क्यों जाई जी। हाँ ठीक है नहीं दस दे जो तेरे मन च है तो फिर गल है दस। मम्मी गल का मैनू खुद नहीं पता तो मैं तुहानू की दसा बस इदा ही मन परेशान बड़ा रहिंदा अजकल ऐ लगता वा जिवें ना कुछ गलत जिहा हों दिया वा। की गलत होण दे मम्मी समझ कुछ नहीं लगती पई ना मैनू पता लगन दिया कि मेरा मन इदा परेशान क्यों रहिंदा वा। जे मैनू कुछ पता होवे तो मैं तुहानू दसा मैं तो खुद परेशान हाँ कि मैनू इदा की फीलिंग क्यों होंदी पई है। चाई जी चाई जी तुसी हुण पुछ लो तुसी राती भी मैनू कहण दे सी कि उहनू पुछ की गल है कि ते अमन ते नहीं ना लड़दा। ठीक है अमन
ਅਮਰ ਤੇ ਨਹੀਂ ਲੜਦਾ ਲੜਦਾ ਦੇ ਜਵਾਬ ਹੁਣ ਚਾਈ ਜੀ ਮੰਮੀ ਜੀ ਮੈਂ ਬਸ ਤੁਹਾਨੂੰ ਇੰਨਾ ਕੁ ਦੱਸਣਾ ਸੀ ਕਿ ਅਮਨ ਮੇਰੇ ਨਾਲ ਸਹੀ ਨਹੀਂ ਰਹਿੰਦੇ ਹੁਣ ਮੇਰੇ ਨਾਲ ਚੰਗੀ ਤਰ੍ਹਾਂ ਕੁੰਦੇ ਬੋਲਦੇ ਨਹੀਂ ਆ ਪਰ ਮੈਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਗੱਲ ਕੀ ਹੋਈ ਆ ਨਾ ਉਹ ਮੈਨੂੰ ਕੁਝ ਦੱਸਦੇ ਆ ਤੇ ਨਾ ਮੈਨੂੰ ਖੁਦ ਨੂੰ ਕੁਛ ਪਤਾ ਲੱਗਣ ਡਿਆ ਵਾ ਮੈਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹਾਂ ਕੁਛ ਸਮਝ ਨਹੀਂ ਲੱਗਦੀ ਕੋਈ ਮੰਮੀ ਇੰਨੀ ਵਾਰ ਪੁੱਛਿਆ ਵਾ ਕਿ ਜੇ ਮੇਰੀ ਕੋਈ ਗਲਤੀ ਆ ਤਾਂ ਮੈਨੂੰ ਦੱਸੋ ਪਰ ਨਾ ਦੱਸਦੇ ਨਹੀਂ ਨਾ ਚੱਜ ਨਾਲ ਖਾਂਦੇ ਨਾ ਪੀਂਦੇ ਨਾ ਮੇਰੇ ਲਾਗੇ ਬਹਿੰਦੇ ਨਾ ਕੋਈ ਗੱਲ ਕਰਦੇ ਪਤਾ ਤੈਨੂੰ ਸਭ ਕੁਛ ਹੀ ਆ ਪਰ ਦੱਸੇ ਕਿਹੜੇ ਮੂੰਹ ਨਾ ਸ਼ਰਮਿੰਦੀ ਨਾ ਹੋਵੇ ਤਾਂ ਮੰਮੀ ਜੀ ਮੈਨੂੰ ਕੁਛ ਨਹੀਂ ਪਤਾ ਇਹਨਾਂ ਨੂੰ ਕੀ ਹੋਇਆ ਵਾ ਤੇਰੇ ਵਰਗੀ ਨਾ ਇੱਦਾਂ ਹੀ ਹੋਣਾ ਚਾਹੀਦਾ ਸੀ ਕੀ ਇਕੱਲੀ ਹੱਸੀ ਜਾਂਦੀ ਹੈ ਮੰਮੀ ਜੀ ਮੈਂ ਕਿਤੋਂ ਹੱਸਣ ਡਈ ਹਾਂ ਲੈ ਭਾਵੇਂ ਪੁੱਛਣਾ ਚਾਹੀਦਾ ਤੂੰ ਹੱਸਣ ਡਈ ਸੀ ਮੈਂ ਕਿਹਾ ਪਤਾ ਨਹੀਂ ਕਿਹੜੇ ਖਾਬਾਂ ਚ ਗਵਾਚੀ ਹੋਈ ਹੈ ਨਹੀਂ ਮੰਮੀ ਪਤਾ ਨਹੀਂ ਕਿੱਥੇ ਪਹੁੰਚੀ ਹੋਈ ਚਲੋ ਤੁਸੀਂ ਕਰੋ ਗੱਲ ਕੁਝ ਨਹੀਂ ਝਾਈ ਜੀ ਇੱਕ ਗੱਲ ਵੇਖ ਲਓ ਆਪਾਂ ਇੱਕ ਘਰ ਚ ਰਹਿੰਦੇ ਹਾਂ ਤੇ ਅੱਜ ਕਿੰਨੇ ਦਿਨਾਂ ਬਾਅਦ ਇਕੱਠੇ ਬੈਠੇ ਆਪਾਂ ਫਾਤਮਾ ਹੁਣ ਤੇ ਤੂੰ ਮੇਰੇ ਕੋਲ ਬੈਠਦੀ ਨਹੀਂ ਤੇਰੀ ਹੁਣ ਦੋ ਨੂੰਹਾਂ ਲੈ ਤੀਜੀ ਨੂੰਹ ਵੀ ਆ ਗਈ ਹੈ ਤੈਨੂੰ ਬਿਲਕੁਲ ਹੀ ਨਹੀਂ ਟਾਈਮ ਮਿਲਦਾ ਮੇਰੇ ਕੋਲ ਬਹਿਣ ਦਾ ਥੋੜੀ ਜਿਹੀ ਮੇਰੇ ਕੋਲ ਵੀ ਬੈਠ ਗਿਆ ਕਰ ਮੈਂ ਤੇ ਇਕੱਲੀ ਉੱਥੇ ਉੱਥੇ ਕਮਰੇ ਵਿੱਚ ਬੈਠੀ ਰਹਿੰਦੀ ਹਾਂ ਮੈਂ ਤੁਹਾਡੇ ਕੋਲ ਪਿੱਛੇ ਪਿੱਛੇ ਥੋੜ੍ਹੀ ਆਉਣਾ ਵੈਸੇ ਉਹ ਕਹਿੰਦੀ ਹੈ ਕੋਈ ਮੇਰੇ ਕੋਲ ਆਣ ਕੇ ਸਗੋਂ ਬੈਠੇ ਮੇਰੇ ਨਾਲ ਪਿਓ ਤਾਂ ਤੁਸੀਂ ਗੱਲਾਂ ਕਰੋ ਤੁਸੀਂ ਮੈਨੂੰ ਤੁਹਾਨੂੰ ਵੀ ਨਹੀਂ ਟਾਈਮ ਮਿਲਦਾ ਹੁਣ ਤਾਂ ਤੁਹਾਡੀਆਂ ਦੋਵਾਂ ਨੂੰਹਾਂ ਛੱਡ ਕੇ ਤਿੰਨ ਤਿੰਨ ਨੂੰਹਾਂ ਹੋ ਗਈਆਂ ਨੇ ਤਾਂ ਵੀ ਨਹੀਂ ਤੁਸੀਂ ਮੇਰੇ ਕੋਲ ਆਣ ਕੇ ਬੈਠਦੇ ਚਾਈ ਜੀ ਬਸ ਇਸੇ ਤਰ੍ਹਾਂ ਟਾਈਮ ਨਹੀਂ ਲੱਗਦਾ ਤੇ ਰਾਤ ਮੈਂ ਸਾਰੀ ਤੁਹਾਡੇ ਕੋਲ ਹੀ ਹੁੰਦੀ ਹਾਂ ਉਹ ਤਾਂ ਤੁਸੀਂ ਘਰਾੜੇ ਤੋਂ ਘਰਾੜਾ ਮਾਰੀ ਜਾਂਦੇ ਜੀ ਉਹ ਫਿਰ ਹੁਣ ਉਹਦਾ ਨੀਂਦਰ ਦਾ ਟਾਈਮ ਹੁੰਦਾ ਚਾਈ ਜੀ ਰਾਤ ਤੁਸੀਂ ਮੈਨੂੰ ਸੌਣ ਨਹੀਂ ਦਿੰਦੇ ਇੰਨੇ ਉੱਚੀ ਉੱਚੀ ਘਰਾੜੇ ਮਾਰਦੇ ਨਾ ਜਿੱਦਾਂ ਸਾਰਾ ਦਿਨ ਦੇ ਪਤਾ ਨਹੀਂ ਕਿੰਨੇ ਕੁ ਤੱਕੇ ਹੁੰਦੇ ਸੱਚੀ ਤੁਸੀਂ ਵੇਖਿਆ ਤਾਂ ਕਰੋ ਇੰਨੇ ਝਾਈ ਉੱਚੀ ਉੱਚੀ ਘਰਾੜੇ ਮਾਰਦੇ ਮਿੰਟਾਂ ਬਾਅਦ ਮੈਂ ਝਾਈ ਨੂੰ ਹਲਾਨੀ ਝਾਈ ਜੀ ਤੇ ਫਿਰ ਕਹਿੰਦੇ ਹਾਂ ਹਾਂ ਕੀ ਆ ਹਾਂ ਕੀ ਆ ਪਰ ਮੈਨੂੰ ਵੀ ਪਤਾ ਲੱਗਦਾ ਨਾ ਘਰਾੜੇ ਮਾਰਦੀ ਤੇ ਕੀ ਕਰਦੀ ਆ ਮੈਨੂੰ ਪਤਾ ਲੱਗਦਾ ਤੇ ਝਾਈ ਖੁੰਡੀ ਲੈ ਕੇ ਪੈ ਗਈ ਮੈਨੂੰ ਕਹਿੰਦੇ ਮੈਂ ਕੋ ਖੁੰਡੀ ਲਾੜੀ ਆ ਮੈਂ ਕਹਿੰਦਾ ਦੱਸ ਝਾਈ ਕੀ ਕਰਨ ਡਈ ਆ ਪਰ ਨਹੀਂ ਪਤਾ ਲੱਗਦਾ ਸੁੱਤੇ ਪਿਆ ਮੰਮੀ ਨਹੀਂ ਪਤਾ ਲੱਗਦਾ ਕਿ ਨਹੀਂ ਪਤਾ ਲੱਗਦਾ ਹੁਣ ਕੀ ਕਰਾਂ ਫਿਰ ਹੁਣ ਉਮਰ ਜੋ ਹੋਈ ਹੋ ਕੋ ਜੀ ਘਰਾੜਿਆਂ ਵਾਲੀ ਚ ਉਮਰ ਹੋਈ ਆ ਤੇ ਝਾਈ ਮੇਰੀ ਗੱਲ ਸੁਣ ਲਓ ਤੁਸੀਂ ਵੀ ਦੋਵੇਂ ਜਾਣੇ ਗੱਲ ਸੁਣ ਲਓ ਝਾਈ ਨੂੰ ਮੂੰਗਫਲੀ ਨਹੀਂ ਦੇਣੀ ਇੰਨਾ ਰੇਸ਼ਾ ਇਹਨਾਂ ਦੇ ਛਾਤੀ ਤੇ ਜੰਮਿਆ ਹੋਇਆ ਨਾ ਕੋਈ ਹਿਸਾਬ ਨਹੀਂ ਮੂੰਗਫਲੀ ਖਾਣੋ ਘੱਟ ਨਹੀਂ ਕਰਦੇ ਮੈਂ ਤੇ ਭੈਣ ਮੇਰੀ ਇੱਕੋ ਜਾਈ ਦਾਣਾ ਖਾਂਦੀ ਆ ਮੇਰੇ ਕੋ ਕਿੱਥਾ ਖਾਂਦੀ ਆ ਵੀ ਦੱਧ ਤੇ ਮੇਰੀ ਹੈਗੇ ਨਹੀਂ ਚਾਈ ਜਿਹੜਾ ਅਲਮਾਰੀ ਚ ਪੈਕਟ ਲਗੋ ਕੇ ਰੱਖਿਆ ਈ ਮੈਂ ਤੇ ਤੈਨੂੰ ਗੋ ਕੇ ਰੱਖਿਆ ਮੈਂ ਕਿੰਨੇ ਲਿਆ ਕੇ ਦਿੱਤਾ ਮੂੰਗਫਲੀ ਦਾ ਪੈਕਟ ਚਾਈ ਨੂੰ ਉਹ ਮੰਮੀ ਜੀ ਕਹਿੰਦੇ ਸੀ ਕਿ ਮੈਨੂੰ ਮੂੰਗਫਲੀ ਲਿਆ ਦਿਓ ਮੈਂ ਕੱਲੀ ਬੈਠੀ ਕੀ ਕਰਾਂ ਚੱਬਦੀ ਰਹੂੰਗੀ ਤੇ ਮੈਂ ਫਿਰ ਲਿਆਤਾ ਉਹ ਮੈਂ ਕਿਤੇ ਮਹੀਨੇ ਵਿੱਚ ਇੱਕ ਅੱਧਾ ਦਾਣਾ ਖਾ ਲੈਣੀ ਵੀਰੇ ਵੀ ਗੰਦ ਹੈਗੇ ਨਹੀਂ ਅੱਛਾ ਵੀ ਇੱਕ ਗੱਲ ਹੈ ਚਾਈ ਦੀ ਚਾਈ ਮਤਲਬ ਜਿਹੜਾ ਕੰਮ ਕਰਦੀ ਹੈ ਨਾ ਹੈਨਾ ਉਹ ਸਬੂਤ ਨਹੀਂ ਰਹਿਣ ਦਿੰਦੀ ਸਬੂਤ ਵੇਖੋ ਮੂੰਗਫਲੀ ਖਾਂਦੀ ਹੈ ਐ ਫੜ ਕੇ ਖਾਂਦੀ ਹੈ ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਛਿਲਦੀ ਹੈ ਵਿਹਲੀ ਬੈਠੀ ਦਾਣੇ ਕੱਢਦੀ ਰਹਿੰਦੀ ਮੂੰਗਫਲੀ ਦੇ ਤੇ ਹੌਲੀ ਜਿਹੀ ਜਾ ਕੇ ਛਿਲਣਾ ਸੁੱਟ ਦਿੰਦੀ ਹੈ ਚੱਲ ਝਾਈ ਕੋਈ ਗੱਲ ਨਹੀਂ ਝਾਈ ਜੀ ਐਵੇਂ ਡਏ ਆ ਤੁਸੀਂ ਖਾਇਆ ਕਰੋ ਜੋ ਤੁਹਾਡਾ ਜੀ ਕਰਦਾ ਵੇਖ ਕੋਈ ਗੱਲ ਝਾਈ ਵੇਖ ਮੈਨੂੰ ਖਾ ਹੀ ਚੱਲੀ ਆ ਕਿੰਨੇ ਗੁੱਸੇ 'ਚ ਮੰਮੀ ਵੇਖਦੇ ਝਾਈ ਮੈਂ ਖਾਧੀ ਨਹੀਂ ਜਾਣੀ ਐਡੀ ਮੋਟੀ ਆ ਮੈਂ ਤੇ ਮੈਂ ਕਿਹੜਾ ਤੈਨੂੰ ਖਾ ਲੈਣਾ ਮੈਂ ਮੈਂ ਮੂੰਗਫਲੀ ਖਾਣੀ ਹੈ ਦੇਖਿਆ ਮੰਮੀ ਹੁਣ ਆ ਗਏ ਨਾ ਆਪੇ ਜਾਂਦੇ ਮੈਂ ਖਾਂਦੀ ਨਹੀਂ ਖਾਂਦੀ ਮੂੰਗਫਲੀ ਉਹ ਥੋੜੀ ਜਿਹੀ ਸਵਾਦ ਵੀ ਦੋ ਤੇ ਜਰਾ ਮੱਥਾ ਖਾ ਪੀ ਲਈ ਉਹ ਤਰ੍ਹਾਂ ਨਹੀਂ ਖਾਂਦੀ ਜਾਂਦੀ ਕਿਹਾ ਠੀਕ ਮਾੜੀ ਮੋਟੀ ਖਾ ਲਈ ਮੈਂ ਨਾ ਉਹਨੂੰ ਸੱਚ ਰਾਜੂ ਨੂੰ ਫੋਨ ਕਰ ਉਹਨੂੰ ਕਹ ਚਾਈ ਵਾਸਤੇ ਨਾ ਦਵਾਈ ਲਈ ਜਾਵੇ ਕੋਈ ਮੰਮੀ ਜੀ ਘਰ ਨੂੰ ਕਹਿ ਦੇ ਹਾਂਸੀ ਆਣ ਡਈ ਗੱਲ ਸੁਣ ਚਮੀ ਹੁਣ ਤੂੰ ਪੇਕੇ ਨਹੀਂ ਜਾਣਾ ਇੱਕ ਵੇ ਬਾਹਰ ਕਿੰਨੀ ਠੰਡ ਹੈਗੀ ਹੈ ਅੱਗੇ ਸਿਮਰਨ ਗਈ ਹੈ ਹੁਣ ਤੂੰ ਵੀ ਕਹਿੰਦੀ ਹੈ ਮੈਂ ਪੇਕੇ ਜਾਣਾ ਵੇ ਕੋਈ ਗੱਲ ਨਹੀਂ ਚਾਈ ਜੀ ਮੈਂ ਸ਼ਾਮ ਤੱਕ ਵਾਪਸ ਆ ਜਾਵਾਂਗੀ ਫਿਰ ਸ਼ਾਮ ਤੱਕ ਆ ਜਾਵੀ ਸਾਡਾ ਇੱਥੇ ਜੀ ਨਹੀਂ ਲੱਗਦਾ ਸਾਰੇ ਜਣੇ ਪੇਕੇ ਚੱਲ ਜਾਂ ਤੇ ਅਸੀਂ ਉੱਥੇ ਇਕੱਲੇ ਦੇ ਇਕੱਲੇ ਨਹੀਂ ਨਹੀਂ ਚਾਈ ਜੀ ਕੋਈ ਗੱਲ ਨਹੀਂ ਮੈਂ ਸ਼ਾਮ ਤੱਕ ਜ਼ਰੂਰ ਵਾਪਸ ਆ ਜਾਵਾਂਗੀ ਆ ਜਾਈ ਜੀ ਹਾਂਜੀ ਉਹਨਾਂ ਦੀਦੀ ਹੋਣਾਂ ਦਾ ਕਿੰਨੀ ਵਾਰ ਮੰਮੀ ਫੋਨ ਆਇਆ ਵਾ ਤੇ ਮੇਰਾ ਵੀ ਮਨ ਜਿਹਾ ਹੈਗਾ ਸੀ ਜਿਹੜਾ ਮੈਂ ਦੀਦੀ ਕੋ ਹੋ ਕੇ ਆਈ ਪਰ ਤੂੰ ਸ਼ਮੀ ਅਚਾਨਕ ਹੀ ਪ੍ਰੋਗਰਾਮ ਨਾ ਲਿਆ ਐਡਾ ਕਿਹੜਾ ਜ਼ਰੂਰੀ ਕੰਮ ਹੈ ਤੇ ਨਾ ਤੂੰ ਮੇਰੀ ਗੱਲ ਕਰਵਾਈ ਉਹਦੇ ਨਾਲ ਨਹੀਂ ਤਾਂ ਜਦੋਂ ਉਹਦਾ ਫੋਨ ਆਉਂਦਾ ਹੈ ਪੂਜਾ ਦਾ ਤੂੰ ਮੇਰੇ ਨਾਲ ਗੱਲ ਕਰਵਾਉਣੀ ਹੈ ਤੇ ਉਹ ਵੀ ਮੇਰੇ ਨਾਲ ਗੱਲ ਕਰਦੀ ਹੈ ਕਿ ਮਾਸੀ ਜੀ ਹੋਰ ਸਭ ਠੀਕ ਠਾਕ ਆ ਮੰਮੀ ਜੀ ਬਸ ਇੱਦਾਂ ਮੇਰਾ ਮਨ ਬੜਾ ਹਵਾ ਜਾ ਰਿਹਾ ਮੈਂ ਬਸ ਦੀਦੀ ਕੋਲ ਜਾਣਾ ਚਾਹੁੰਦੀ ਹਾਂ ਸ਼ਾਮੀ ਆ ਜਾਵਾਂਗੀ ਪਰ ਪੁੱਤਰ ਮੈਂ ਤੈਨੂੰ ਇਹੋ ਤੇ ਪੁੱਛਣ ਡਈ ਹਾਂ
मन किड़ी गलो तेरा आवा जा रहा, मैनू दस सी इतना तू जाएगी अपनी भैन को, वो भी की सोचूगी। मम्मी तुहानू दसन ते डई आ अमन मेरे नाल बोलदे ही नहीं आ, पर बोलण वाली ऐसी की गल हो गई आ? पर बोलण वाली गल कोई एड्डी वड्डी नहीं हैगी कि तू अपनी भैन नू दसन चली आ। नहीं नहीं मम्मी, उहनां नाल नहीं मैं गल करूंगी, मैं ते वैसे ही चली आ। ना पुत, कदी कोई गल अपने पेक्यां नू दसी दे, मियां बीबी दी तुहाडी लड़ाई आ, अज नहीं ते कल ठीक हो जाएगा, इस तरह फिर तेरी भैन परेशान होएगी। ठीक है ते चाई जी, बड़ा बह लिया, चल उठो जाओ रजाई च पाओ, इत्थे दे दिए कंबल कुंबल, देख लो इत्थे ही दे दिए, मैं किथे जावांगी उठ के। चलो पर चाई एक गल दी मैनू समझ नहीं लगन दी तेरी गल दी, पहला तू यह कमरा छड़दी नहीं सी हुंदी कि अमन आऊगा ते फिर मैं कमरा छड़ना, ते हुण तू कमरे च बंदी नहीं, अज पता नहीं किहड़े हिसाब नाल आ के बह गई। ठंड बड़ी है ना उठे नाले कल्ली, फिर किथे बैठी रहवांगी इत्थे, चल सारे जने चलो चलो उठो। साहिल तू इत्थे खलोता, मैं सारे तेनू आवाजा मारदी पई थल्ले लब्भण डई, मैं क्या चाह पी ला? कम ही कोई भाभी? नहीं नहीं, चाह देनी ही तेनू, ते तू इत्थे काली खलोता इन्नी ठंड च, की होया? वैसे ही आ चाह नहीं मैं पीनी, लै जाओ थल्ले। साहिल मैं ना कल दा तेनू वेखण डई आ, तू इन्ना उदास क्यों आ? जे सिमरत नू पेके भेज के उदास आ ते जा जाके लै आ, रह ते लिया उन्हें एक अद्धा दिन। ओ नहीं भाभी इदां दा कुछ नहीं आ। फिर की होया वा? मैं वैसे ही उपर मैनू वधिया लगन दिया ही तां मैं खड़ा वा। नहीं साहिल कोई गल ते हैगी आ, मैं कल दा नोट करन दी आ कि तू चुप चुप आ, पता नहीं क्यों पहले मैं सोचा शायद सिमरत करके तू इदां करन दिया वा, ते जे ए वी गल नहीं आ ते फिर केड़ी गल आ? तू ते इदां खलोण वाला नहीं, मैनू वेख के तू वी टिचरां करनियां ही भाभी ऐ भाभी जो। ਤੁਸੀਂ ਵੀ ਭਾਬੀ ਕੁਛ ਦਿਨ ਤੋਂ ਚੁੱਪ ਚੁੱਪ ਹੀ ਸੀ, ਤੁਸੀਂ ਵੀ ਕਿਹੜਾ ਕੋਈ ਦੱਸਦੇ ਸੀ? ਸਾਹਿਲ ਮੈਂ ਕੀ ਦੱਸਣਾ, ਮੈਂ ਤਾਂ ਬਸ ਤੇਰੇ ਵੀਰ ਤੋਂ ਥੋੜ੍ਹੀ ਜਿਹੀ ਪਰੇਸ਼ਾਨ ਸੀ, ਉਹ ਨਾ ਮਸਤ ਜਿਹੇ ਰਹਿੰਦੇ ਅੱਜ ਕੱਲ੍ਹ ਚੁੱਪ ਚੁੱਪ ਦੇ, ਅਤੇ ਕੋਈ ਖਾਸ ਗੱਲ ਤਾਂ ਹੈ ਨਹੀਂ ਜਿਹੜੀ ਤੈਨੂੰ ਮੈਂ ਦੱਸਦੀ, ਤੈਨੂੰ ਤਾਂ ਪਤਾ ਹੀ ਆ ਮੇਰਾ ਉਹਨਾਂ ਨਾਲ ਕਿੰਨਾ ਪਿਆਰ ਆ, ਜੇ ਮੈਨੂੰ ਚੱਜ ਨਾਲ ਨਾ ਬੁਲਾਉਣ ਮੈਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਤੂੰ ਤਾਂ ਸਮਝਦਾ ਵਾ ਨਾ। ਤਾਂ ਕਰਕੇ ਬਸ ਭਾਈ ਦੀ ਟੈਨਸ਼ਨ ਨਾ ਲਿਆ ਕਰੋ, ਭਾਈ ਨੇ ਹੋਏ ਨਾ ਠੀਕ, ਉਹ ਵੈਸੇ ਨਾ ਉਹਨਾਂ ਦੇ ਕੰਮ ਦਾ ਲੋਡ ਜ਼ਿਆਦਾ ਵਾ ਤਾਂ ਕਰਕੇ। ਮੈਂ ਵੀ ਸਾਹਿਲ ਇਹੋ ਹੀ ਸੋਚਿਆ, ਮੈਂ ਕਿਹਾ ਸ਼ਾਇਦ ਕੰਮ ਦਾ ਕੋਈ ਹੋਊਗਾ ਬਰਡਨ, ਪਰ ਮੈਂ ਉਹਨਾਂ ਨੂੰ ਬੜੀ ਯਾਰ ਪੁੱਛਿਆ ਅਤੇ ਕੁਝ ਵੀ ਨਹੀਂ ਦੱਸਦੇ ਪਏ ਮੈਨੂੰ, ਫਿਰ ਮੈਂ ਕਿਹਾ ਚੱਲ ਅੱਛਾ ਬੰਦਿਆਂ ਦੀ 100 ਗੱਲਾਂ ਹੁੰਦੀਆਂ ਨੇ, ਕਈ ਚੀਜ਼ਾਂ ਨਹੀਂ ਵੀ ਦੱਸਣ ਵਾਲੀਆਂ ਹੁੰਦੀਆਂ ਜਨਾਨੀਆਂ ਨੂੰ, ਆਪਾਂ ਫਿਰ ਚੁੱਪ ਹੀ ਕਰ ਗਏ ਹਾਂ ਵੀ ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਪਰੇਸ਼ਾਨ ਵੇਖ ਕੇ ਮੈਨੂੰ ਸਗੋਂ ਹੋਰ ਤਰ੍ਹਾਂ ਹੁੰਦਾ ਵੀ ਤੈਨੂੰ ਹੁਣ ਕੀ ਹੋਇਆ ਵਾ। ਭਾਬੀ ਕੁਛ ਨਹੀਂ ਆਇਆ ਮੈਨੂੰ, ਕੋਈ ਨਹੀਂ ਆ ਲੈ ਜਾਓ ਤੁਸੀਂ ਚਾਹ, ਮੈਂ ਵੇਖਦਾ ਬਾਅਦ ਚੋਂ ਉਹਨਾਂ ਥੱਲੇ ਫਿਰ ਪੀ ਲਊਂਗਾ। ਵੇ ਚਾਹ ਤਾਂ ਅੱਗੇ ਠੰਡੀ ਹੋ ਗਈ, ਪੀ ਲਾ ਹੁਣ ਤੂੰ, ਹੁਣ ਮੈਂ ਫਿਰ ਥੱਲੇ ਲੈ ਕੇ ਜਾਵਾਂ, ਨਾਲੇ ਮੈਂ ਤਾਂ ਆਪਣੀ ਦੀਦੀ ਵੱਲ ਚੱਲੀ ਪੂਜਾ ਦੀਦੀ ਵੱਲ, ਸ਼ਾਮੀ ਵਾਪਸ ਆ ਜਾਵਾਂਗੀ। ਹਾਂ ਚਲੋ ਜਾਓ ਤੁਸੀਂ ਕੋਈ ਨਹੀਂ। ਹਾਂ ਸਾਹਿਲ ਭਾਵੇਂ ਤੂੰ ਮੰਨ ਅਤੇ ਭਾਵੇਂ ਨਾ ਮੰਨ, ਪਰ ਤੇਰੀ ਲੜਾਈ ਸਿਮਰਤ ਨਾਲ ਹੀ ਹੋਈ ਆ, ਉਹ ਵੱਖਰੀ ਗੱਲ ਆ ਕਿ ਤੂੰ ਮੈਨੂੰ ਦੱਸਣਾ ਨਹੀਂ ਚਾਹੁੰਦਾ। ਉਹ ਨਹੀਂ ਭਾਬੀ ਇਦਾਂ ਦਾ ਕੁਝ ਵੀ ਨਹੀਂ ਆ, ਜੇ ਹੋਇਆ ਹੁੰਦਾ ਮੈਂ ਤੁਹਾਨੂੰ ਦੱਸਣਾ ਹੀ। ਮੈਨੂੰ ਪਤਾ ਵਾ ਜਦੋਂ ਮੁੰਡਿਆਂ ਦਾ ਵਿਆਹ ਆ ਜਾਏ ਨਾ ਤੇ ਉਹ ਆਪਸੀ ਜਿਹੜੀ ਗੱਲ ਹੁੰਦੀ ਨਾ ਦੋਵਾਂ ਜੀਆਂ ਦੀ ਬਾਹਰ ਨਹੀਂ ਦੱਸਦੇ। ਉਹ ਨਹੀਂ ਭਾਬੀ ਇੱਥੇ ਕਿਹੜਾ ਕੋਈ ਓਪਰਾ ਬੰਦਾ, ਸਾਰੇ ਆਪਣੇ ਹੀ ਆ। ਚੱਲ ਮੈਂ ਤੈਨੂੰ ਇਹ ਗੱਲ ਸਮਝਾਉਣੀ ਸੀ ਕਿ ਜੇ ਉਹਦੇ ਕੋਈ ਮਾੜੀ ਚੰਗੀ ਗੱਲ ਹੋ ਹੀ ਗਈ ਆ ਨਾ ਤੈਨੂੰ, ਤੇ ਨਿਆਣੀ ਸਿਆਣੀ ਆ ਜੇ ਨਵੀਂ ਨਵੀਂ ਤੇ ਆਈ ਆ ਸਾਡੇ ਘਰ 'ਚ, ਹਰ ਕੁੜੀ ਨੂੰ ਐਡਜਸਟ ਕਰਦਿਆਂ ਥੋੜ੍ਹਾ ਟਾਈਮ ਲੱਗਦਾ ਵਾ, ਠੀਕ ਹੈ? ਜੋ ਵੀ ਤੁਹਾਡੇ 'ਚ ਹੋਇਆ ਨਾ ਕੋਈ ਗੱਲ ਨਹੀਂ ਸਭ ਠੀਕ ਹੋ ਜਾਏਗਾ, ਅਤੇ ਤੂੰ ਵੀ ਉੱਤੇ ਜ਼ਿਆਦਾ ਗੁੱਸਾ ਨਾ ਕਰਿਆ ਕਰ, ਹੁਣ ਇੱਥੇ ਠੰਡੀ ਹਵਾ 'ਚ ਖਲੋਤਾ ਇਕੱਲਾ। ਕੋਈ ਨਹੀਂ ਭਾਬੀ ਤੁਸੀਂ ਜਾਓ, ਮੈਂ ਬਸ ਚੱਲਾਂ ਥੱਲੇ, ਟੈਨਸ਼ਨ ਨਾ ਲਓਗੇ ਇਸ ਚੀਜ਼ ਦੀ, ਕੁਝ ਨਹੀਂ ਆ। ਚੱਲ ਠੀਕ ਹੈ। ਮੈਂ ਕੀ ਦੱਸਾਂ ਭਾਬੀ, ਮੈਨੂੰ ਕਿਹੜੀ ਗੱਲ ਸਤਾਈ ਜਾਂਦੀ ਆ, ਤੁਹਾਨੂੰ ਤਾਂ ਖੁੱਲ੍ਹ ਕੇ ਮੈਂ ਕੁਝ ਦੱਸ ਵੀ ਨਹੀਂ ਸਕਦਾ, ਜੇ ਕੋਈ ਸੁਣੀ ਸੁਣਾਈ ਗੱਲ ਹੁੰਦੀ ਤਾਂ ਮੈਂ ਕਹਿ ਵੀ ਦੇਣਾ ਸੀ, ਮੈਨੂੰ ਭੁਲੇਖਾ ਲੱਗਾ ਹੋਊਗਾ, ਪਰ ਮੈਂ ਆਪਣੇ ਅੱਖੀਂ ਵੇਖਿਆ ਆ, ਕਿਵੇਂ ਕਹਿ ਦਾਂ ਕਿ ਝੂਠ ਆ। ਬਸ ਭਾਬੀ ਮੈਂ ਇਹੀ ਚਾਹੁੰਦਾ ਵਾਂ ਤੁਹਾਡਾ ਘਰ ਨਾ ਟੁੱਟੇ, ਬਸ ਬਾਬਾ ਜੀ
हूँ ताडे हाथ वसया सत श्रीकाल दीदी सत श्रीकाल शम्मी की हाल है बस वधिया तुसी सुनाओ ठीक ठाक हाँ ठीक ठाक तू सुना अपनी बस वधिया होर भाजी कित्थे गए ने भाजी काम ते अच्छा काम ते गए ने होर आजा बैजा बैजा होर सुनाओ परिवार बाकी ठीक है सब वधिया गैरी सुत्ता हाँ गैरी सुत्ता ताइयो मैं कहां आवाज क्यों नहीं आन दी ते होर की सुत्ता ते शांति है मतलब तू सुना इन्ने चिरा बाद है बस दीदी इदा ही सड़क भोली की आया के चल कोई नी थोड़ी ठंड घट ले फिर वेखी बच्चा समेत तेरे घर रहन आऊंगी हफ्ता फिर तू कहना गैरी ने सिर ही खा लिया मेरा कोई गल नी जो मर्जी आयो नाले मैनू दस जिदा तेरे नाल फोन ते गल करो ता भी तू गल नी करदी चंगी तरह फटाफट फोन रखन दी कर दी है गल की है नहीं नहीं दीदी इदा दी नहीं कोई गल हैगी वैसे बस वो थोड़ी बिजी हुनी है ते फिर फोन कट दिनी है एनी का एक दो बारी इदा होया वा बस ले तीन चार बारी होया कल भी तू इदा ही कीता मैं तेरे गल करदी रह गई तू फोन बंद कर दिता कोई तो गल हैगी है मैनू लगदा पिया नहीं दी ਇੱਦਾਂ ਦੀ ਨਹੀਂ ਕੋਈ ਗੱਲ ਹੈਗੀ ਤੁਸੀਂ ਵੈਸੇ ਸੋਚਣ ਲੱਗ ਪੈਂਦੇ ਜੇ ਬੜਾ ਵੈਸੇ ਨਹੀਂ ਮੈਂ ਸੋਚਦੀ ਮੈਨੂੰ ਸਭ ਪਤਾ ਹੈ ਨਾਲੇ ਮੇਰੀ ਗੱਲ ਸੁਣ ਹੁਣ ਤਾਂ ਤੇਰੀ ਦਰਾਣੀ ਵੀ ਆ ਗਈ ਹੈ ਅਤੇ ਹੁਣ ਤਾਂ ਤੈਨੂੰ ਜ਼ਿਆਦਾ ਵਿਹਲ ਹੋਣੀ ਚਾਹੀਦੀ ਹੈ ਤੂੰ ਜਠਾਣੀ ਬਣ ਗਈ ਹੈ ਸਗੋਂ ਟੋਰ ਨਾ ਆ ਜਾ ਹੁਣ ਤਾਂ ਥੋੜ੍ਹੀ ਵਿੱਚ ਵਿਹਲੀ ਵੀ ਰਹਿਣਾ ਸਿੱਖ ਕੋਈ ਗੱਲ ਨਹੀਂ ਦੀਦੀ ਆਇਆ ਕਰਾਂਗੀ ਹੁਣ ਮੈਂ ਚੱਲ ਠੀਕ ਹੈ ਜੇ ਅਮਨ ਨੂੰ ਫੋਨ ਕਰੋ ਅਤੇ ਉਹ ਚੁੱਕਦਾ ਹੀ ਨਹੀਂ ਫੋਨ ਪਤਾ ਨਹੀਂ ਉਹਨੂੰ ਕੀ ਗੱਲ ਹੈ ਅੱਗੇ ਤਾਂ ਬੜੀ ਸੋਹਣੀਆਂ ਗੱਲਾਂ ਕਰਦਾ ਸੀ ਤੇਰੇ ਭਾਜੀ ਨੇ ਵੀ ਪਰਸੋਂ ਜਦੋਂ ਫੋਨ ਕੀਤਾ ਉਹਨੇ ਫੋਨ ਹੀ ਨਹੀਂ ਚੁੱਕਿਆ अच्छा तुसी कीता सी इन्हां नूं फोन हाँ मैं भी कीता भाजी ने भी कीता उन्होंने तो दो बारी फोन किया कि चल लोहड़ी हैगी है चल कट्ठे बवांगे खावां पीवांगे तो उन्हें फोन ही नहीं चुकिया गल की उन्हों चल तू बैठ मैं ना चाह बना के लियानी आप बाकी गल फिर करते हैं ठीक है ठीक है आई मैं बैठ की दसा दीदी तुहानू मैं वो इन्हों का फोन भी नहीं चुकन डे मेरे वास्ते तो होर टेंशन बन गई आ गल सुन के दस इन्हों ते कादा गुस्सा वा मेरे ते कोई गुस्सा होगा पर इन्हों ते कादा गुस्सा वा इन्हों का फोन क्यों नहीं चुके गल कर दे हैप्पी भाजी की सोचणगे कि मेरा फोन क्यों नहीं चुकते दीदी नू शक पैन डिया वा कि कोई गल हैगी साढ़े दोनों च शम्मी ना बड़ी चुप चुप जी है ਭਾਵੇਂ ਮੇਰੇ ਨਾਲ ਗੱਲ ਕਰਦੀ ਵੀ ਹੈ ਪਰ ਅੱਗੇ ਵਰਗੀ ਰੌਣਕ ਨਹੀਂ ਹੈਗੀ ਇਹਦੇ ਮੂੰਹ 'ਤੇ ਉਹਨੂੰ ਮੈਂ ਪੁੱਛਦੀ ਹਾਂ ਗੱਲ ਤਾਂ ਕੋਈ ਜ਼ਰੂਰ ਹੈ ਲੈ ਸ਼ੰਮੀ ਠੰਡ ਬੜੀ ਹੋ ਅਤੇ ਪਹਿਲੇ ਆਪਾਂ ਚਾਹ ਪੀਏ ਹਾਂਜੀ ਦੀਦੀ ਫੜ ਫੜ ਸ਼ੰਮੀ ਫੜ तेरे भाजी ने भी आना सी तो उन्होंने को टाइम ही नहीं पता कि काम का सीजन लगा आया थोड़ा तो वह वेले ही नहीं गए तो बच्चे भी बड़ा वेखला ऑनलाइन क्लासा ने फ्री ने मासी घर जान जानू करते मैं ता ही तेन फोन किया शम्मी हाँ जी दीदी कितने गवाची है मैं तेरे ना गल करती पी हाँ नहीं नहीं दीदी दसो की कह डे लै मैं तो दसी जानी पी हाँ तेरा ध्यान पता नहीं कितने है हाँ जी दसो तेरे भाजी ने उस दिन दो तीन बारी फोन किया मैं आके फिर राती कहंदे मैं क्या पता नहीं की गल है बंदा बैक कॉल कर ही देंदा अमन ने तो कोई जवाब ही नहीं दिता अगे किदा भाजी भाजी करता सी हुण तो पता नहीं की होया नहीं नहीं दीदी वह बिजी होने ना कि करके उन्होंने फोन नहीं चुकया होना तुहानू पता अजकल काम का बहुत बोझ बनया पिया उन्होंने काम ते टाइम नहीं दिंदे तो भाजी नू भी काम ते जांदे ही है बंदा फोन ते कर ही उन्होंने भी तो फोन किया ही है बंदा रात नू ही फोन कर लैंदा घर आके रात नू कड़ा काम हुंदा नाले मैं ब्याह च भी वेख्या अगर तो तुम दोवें जाने बड़ा खुश रहिंदे हो कट्ठे ही हुंदे हो सारे नू मिलदे गिलदे सो नचदे सो ऐतकी तू वक्खरी तुरी जानी है वह वक्खरा तुरिया जांदा है ना कोई खाण दा स्वाद ना कोई साढ़े को बैठा ना कोई सानू चज ना बुलाया कोई गल हैगी जरूर दस शम्मी दस मैं दो तीन बारी पुछना चाहती सी मैनू मौका नहीं लगा चंगा है तू अज आ गई है दीदी की दसा तुहानू पता नहीं इन्हों की हो गया वा
ये मेरे ना बोलते ही नहीं सही तरह। बोलते नहीं? ना तानू पता ज्यों व्याह होया ना साहिल दा उदों दे नाराज आ मेरे ना। व्याह च भी मैं इन्हां नू पुछदी रही भी मैं केड़े कपड़े पावां, मेरे ना शॉपिंग करन जाओगे इदां उदां। ना तुसी मन्नोगे कोई सूट मैनू इन्हां ने अपनी पसंद का नहीं लैके दिता। ज्यों साडे घर सिमरत आई आ ते ए इन्हां ने मैनू एक करी नहीं कितें प्यार ना बुलाया हैगा। मैनू तां समझ नहीं लगन डई कि साडे घर बनन की डिया वा। जे मैं इन्हां नू पुछदी आ ते अगों मैनू गुस्से च पै जांदे आ कि कोई गल नहीं हैगी अपने काम ना मतलब रखिया कर। दीदी मैं तो किसी दसन जोगी भी नहीं, जा तो मैनू गल दसन भी गल की हुई आ, मैं बड़ी परेशान आ। तेनू गल नहीं दसदे कारण की है इदा करन दा, उहनू होया की है? साहिल दा विआह होया ते उहने कत मूंह बनाया है, तेरे नाल कोई गल हुई है? दीदी इहो ते मैनू समझ नहीं आउंदी पई कि मैं ऐसा की करता वा, किहड़ी गलती मेरे को हो गई आ। परसों चौथ भी मेरी मैं बड़े इन्हां दे तरले किते, मैं कहा मैनू दसो ना टिफन, ना टिफन नहीं इन्होंने लैके जाना मेरे हाथ का बनया, ना कुछ खा के जाना वा। हुण पहले तो मैं इन्ना चिर पड़दा रखती रही घरदियां दे गाड़ी भी कोई गल नहीं कोई गल नहीं, तुहानू पता मैं किन्ना चिर पड़दा रखूंगी। वो तो है ही है। हुण हौली हौली सारियां नूं पता लगता जान डिया वा कि इन्हां दी आपस च नहीं दोनों की बनन डई, ये बोलते नहीं एक दूजे नाल। रात नूं सोफे ते सौण लग पए इत्थे ड्रैंग रूम च जाके। हैं पर गल ते पता लगे ना, गल की उहनू होया की है? तू जे कवे ते आपां नूं बुला के पुछिए। ना ना दीदी जे तुसी पुछोगे ना उन्होंने कहना तू उधर चौथे महले कित्थे दीदी नूं ते भाजी नूं जाके दस्या वा मेरी उत्थे इज्जत खराब कीती है। नहीं नहीं आपां उहनूं किसे तरीके नाल बुलावांगे, घर बैठ के गल करदे आ कि गल की है, साडी कुड़ी नाल इदां क्यों करदा है? नहीं दीदी तुसीं तां उहनां दा सुभाअ चंगी तरह जाणदे हो, उहनां दे मन च इह हुंदा वा कि मैं इहनूं कुझ वी कहां इह किसे होर नाल गल ना करे, इस करके मैं नहीं चाहुंदी, मैं सोचदी हां अपने आप ही हैंडल हो जाए ते चंगा वा। कल परसों मम्मी जी नूं दसता सी कि मम्मी जी मेरे नाल बोलदे नहीं सही तरह, मम्मी कहिंदे की होया इहनूं पुछ। हां ते है ही है, इस तरह नहीं गल हैंडल होनी, ऐ किन्ना चिर चलदा रहेगा, नाले तू चंगी भले चंगे भले हसदे खेडदे आ की नवीं खेड है, ऐ ते गल ही होर सुनाती तू मैनूं। बड़ी टेंशन च मेरा दिमाग रहिंदा वा, ना मेरा कुछ खाण नूं मन करदा वा, ना मेरे दिल नूं चैन आउंदा वा, सारा दिन की करां मैं। ਤੁਸੀਂ ਮੰਨਣਾ ਨਹੀਂ ਤੁਸੀਂ ਵੀ ਫੋਨ ਕਰਦੇ ਰਹੇ ਹੋ ਨਾ, ਤਾਂ ਹੀ ਮੈਂ ਫੋਨ ਨਹੀਂ ਚੁੱਕਦੀ ਰਹੀ ਤੁਹਾਡਾ ਵੀ ਮੇਰਾ ਮੂਡ ਹੀ ਨਹੀਂ ਹੈਗਾ ਕਿਸੇ ਨਾਲ ਗੱਲ ਕਰਨ ਦਾ। ਹਾਂ ਹੁਣ ਮੇਰਾ ਦਿਲ ਕੀਤਾ ਕਿ ਚੱਲ ਮੈਂ ਕੋਈ ਦੁੱਖ ਸੁੱਖ ਕਰਦੀ ਹਾਂ ਆਪਣੀ ਭੈਣ ਨਾਲ। ਤਾਂ ਹੀ ਤਾਂ ਤੈਨੂੰ ਮੈਂ ਕਿਹਾ, ਮੈਂ ਤੈਨੂੰ ਆਉਂਦੇ ਪਛਾਣ ਲਿਆ, ਮੈਂ ਕਿਹਾ ਤੇਰੇ ਕੋਈ ਗੱਲ ਜ਼ਰੂਰ ਹੈ, ਤੇਰੇ ਪਹਿਲੇ ਵਰਗੀ ਰੌਣਕ ਹੀ ਨਹੀਂ ਹੈਗੀ ਤੇਰੇ ਮੂੰਹ ਤੇ। ਚੱਲ ਤੂੰ ਕੋਈ ਨਹੀਂ ਟੈਨਸ਼ਨ ਨਾ ਲੈ, ਕੋਈ ਗੱਲ ਦਾ ਹੱਲ ਕੱਢਦੇ ਹਾਂ ਅਸੀਂ। ਪਤਾ ਹੀ ਆ ਜਿਉਂ ਸਾਡਾ ਵਿਆਹ ਹੋਇਆ ਨਾ ਮੇਰੇ ਨਾਲ ਬੜਾ ਹੀ ਪਿਆਰ ਕਰਦੀ ਸੀ, ਮੈਂ ਤਾਂ ਇੱਕ ਮਿੰਟ ਨਹੀਂ ਰਹਿੰਦੀ ਇਹਨਾਂ ਬਿਨਾਂ, ਨਾ ਇਹ ਕਦੀ ਰਹੇ ਆ। ਹਾਂ ਉਹੀ ਤਾਂ ਮੈਂ ਵੇਖਿਆ ਵਿਆਹ 'ਚ ਨਵੀਂ ਪਹਿਲੀ ਵਾਰੀ ਕਿਸੇ ਦਾ ਵਿਆਹ ਹੋਣਾ ਤੇ ਇਹਨਾਂ ਨੇ ਸਾਰੇ ਕੱਪੜੇ ਕਹਿਣਾ ਮੈਂ ਆਪਣੀ ਪਸੰਦ ਦੇ ਤੈਨੂੰ ਲੈ ਕੇ ਦੇਣੇ ਆ, ਜੇ ਮੈਨੂੰ ਕੋਈ ਡਰੈਸ ਪਸੰਦ ਨਹੀਂ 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 ਮੈਂ ਆਹ ਨਹੀਂ ਲੈ ਕੇ ਦੇਣੀ, ਮੈਂ ਤੈਨੂੰ ਆਹ ਲੈ ਕੇ ਦੇਣੀ ਆ। ਖਾਣ ਪੀਣ ਨੂੰ ਮੈਂ ਮਾੜਾ ਜਿਹਾ ਕਿਤੇ ਕਹਿਣਾ ਵੀ ਆਹ ਚੀਜ਼ ਨੂੰ ਮੇਰਾ ਦਿਲ ਕਰਦਾ ਉਸੇ ਵੇਲੇ ਇਹਨਾਂ ਨੇ ਲੈ ਕੇ ਆਉਣੀ। ਹਾਂ ਪਰ ਪਤਾ ਤਾਂ ਲੱਗੇ ਉਹਨੂੰ ਹੋਇਆ ਕੀ ਹੈ? ਕੋਈ ਸਮਝ ਨਹੀਂ ਲੱਗਦੀ ਪਈ ਦੀਦੀ, ਜੇ ਮੈਨੂੰ ਕੁਛ ਪਤਾ ਹੋਵੇ ਤਾਂ ਮੈਂ ਤੁਹਾਨੂੰ ਦੱਸਾਂ ਨਾ। ਤੂੰ ਵੀ ਪਤਾ ਕਰ ਉਹਨੂੰ, ਆਰਾਮ ਨਾਲ ਬਿਠਾ ਮੈਨੂੰ ਔਰ ਪੁੱਛ ਕੀ ਗੱਲ ਹੈ, ਕੀ ਉਹਦੇ ਦਿਲ 'ਚ ਚੱਲ ਰਿਹਾ, ਕਿਤੇ ਕੋਈ ਹੋਰ ਗੱਲ ਤਾਂ ਨਹੀਂ? ਪਹਿਲੇ ਮੇਰਾ ਇਰਾਦਾ ਸੀ ਕਿ ਚੱਲ ਮੈਂ ਸੀਮਾ ਦੀਦੀ ਨੂੰ ਕਹਿੰਦੀ ਹਾਂ ਕਿ ਤੁਸੀਂ ਇਹਨਾਂ ਨੂੰ ਬਿਠਾ ਕੇ ਪੁੱਛੋ, ਵੱਡੇ ਹੋ ਅਕਸਰ ਤੁਸੀਂ ਉਹਨਾਂ ਤੋਂ, ਪਰ ਸੀਮਾ ਦੀਦੀ ਦਾ ਤਾਂ ਮੈਨੂੰ ਪਤਾ ਵਾ ਨਾ ਕਿ ਉਹ ਤਾਂ ਇੱਕ ਦੀਆਂ ਅੱਠ ਬਣਾਉਣ ਵਾਲੀ ਆ। ਤੂੰ ਰਹਿਣ ਦੇ ਉਹਨਾਂ ਨੂੰ, ਜ਼ਰੂਰ ਵੀ ਚੱਲਿਆਉਣਾ, ਤੂੰ ਪਹਿਲੇ ਆਪ ਹੀ ਪੁੱਛ ਆਰਾਮ ਨਾਲ। ਤੁਹਾਨੂੰ ਪਤਾ ਸਿਮਰਤ ਵੈਸੇ ਨਵੀਂ ਆਈ ਆ ਅਤੇ ਵੱਡੀ ਦੀਦੀ ਦਾ ਹਿਸਾਬ ਵੀ ਤੁਹਾਨੂੰ ਪਤਾ ਹੀ ਆ। ਉਹ ਤਾਂ ਹੈ ਹੀ, ਮੈਨੂੰ ਪਤਾ ਹੈ ਇੱਕ ਦੀਆਂ ਅੱਠ ਬਣਾਉਣ ਵਾਲੀਆਂ ਵਾ। ਨਾਲੇ ਆਪਣੇ ਆਪਸ 'ਚ ਜੋ ਜੀਆਂ ਦੀ ਗੱਲ ਹੁੰਦੀ ਆ ਨਾ, ਪਹਿਲੇ ਆਪਸ 'ਚ ਹੀ ਸੁਲਝਾਓ, ਵੇਖੋ ਕੀ ਗੱਲ ਹੈ, ਇੱਕ ਦੂਜੇ ਨੂੰ ਪੁੱਛੋ ਉਹਨੂੰ ਕੀ ਗੱਲ ਹੈ, ਕੀ ਹੋਇਆ ਵੈ, ਫਿਰ ਆਪਾਂ ਗੱਲ ਅੱਗੇ ਵੇਖਦੇ ਹਾਂ ਕੀ ਕਰਨਾ। ਚੱਲ ਤੂੰ ਚਾਹ ਪੀ, ਚਾਹ ਠੰਡੀ ਹੋਣ ਦੀ ਟੈਨਸ਼ਨ ਨਾ ਲੈ, ਫੜ।